हाँ जी, सारे दोस्तों नूं सत श्री अकाल जी। मेरे कहिण तों मैं बलजीत रंधावा ते जैक्स जनरेशन पिग फार्म आ सरहिंद फतेहगढ़ साहब। आ सामने साडा फार्म आ, इहदी जिन्नी भी वेस्ट आ उह साडे आ सेफ्टी टैंकां 'च आउंदी आ। ते तुहानूं मैं और भी आपके तुहाडे नाल होर भी गल्लां सांझियां करनियां। हाँ, मेरे सामने जमीन आ, खेत ने अपने, तो तुसीं बिलीव जाने हो आ जाती है जी खाल। तो आ सामने खड़ी है अपनी जीरी। कद्दू करन तो बाद, जीरी लाउन तो बाद मैं मुड़ के कदे खेत दे विच नहीं बढ़िया, सिर्फ नक्का मोड़ के ही वापस आउंदा रहा है, होर मैं कुछ नहीं किया। तो सारे किसान भरावां नूं मैं ये गल 110% पूरे विश्वास नाल कह सकदा, रूड़ी दा रेह इन्ना कम नहीं करदा जिन्ना कि खाद कम करदी है। ऑरगैनिक खेती होगी समझ लो। 2 साल तो मैं जीरी विच कुछ नहीं पाउंदा, तो हर साल मेरी जीरी कणक आम साढ़े मंडी दे विच जदों तुलदी आ 3 क्विंटल वध निकलदी आ किले दी, उस हिसाब नाल पर एकड़। तुसीं जीरी देख सकते हो, इहदे विच कोई डक्का नहीं, कोई कख नहीं, कोई मतलब कि कुछ तरह की कोई बूटी नहीं होण दिंदा। ये ऐसी खाद आ, हुण मैं स्टोर करके रखी भी है क्योंकि मैं ट्रैक्टर हुण खेत बाड़न लग्गिया। आ सामने बरसीम बीजन लग्गिया, इत्थे असीं मक्की बीजी सी मझां वास्ते, मझां वाली चरी दे विच बरसीम दे विच मक्की विच मैं कदे भी कोई यूरिया इस्तेमाल नहीं करता। आ तुसीं देख सकते हो भी जिहड़ी साडी जीरी आ उहदा बूझा, तुहानूं मैं नेड़े करके बूझा भी दिखाऊंगा। हुण ट्रैक्टर मैं नेड़े लेके जाना, तुसीं आप कहोगे वाकई जिथों कितों तुहानूं सूरां दी खाद मिलदी आ उत्थों तुसीं लओ। तो ये खाद का रिजल्ट एक बारी अपने किले दे विच अपने खेत दे विच जरूर पा के देखो। जे नाल तुहाडे कितें नेड़े नेड़े फार्म आ तो फार्म वाले नूं बंदे कहो भी जिहड़ी तेरी रहिंद खूंद आ यार उहनूं सेफ्टी टैंक बना ला इक, भी जदों भी असीं खेत 'च पानी छड्डूंगे क्योंकि पानी दे विच वड्डी मोटर दे विच मिक्स करके भेजनी पैणी तुहानूं। आ देखो आ साडा इत्थों पानी आउंदा अंदरों, ओह सामने साडी मोटर आ, ओह उत्थों पानी आऊगा इहदे विच, इत्थों आह पानी चलूगा खेत नूं। ते आह जिहड़ी पाइप आ सामने, आह पाइप, इह पाइप मैं इहदे विच सुट्टूंगा, इह मिक्स हो के जाणी चाहीदी आ। जे तुसीं इहनूं इह पाउंगे सिद्धी डायरैक्ट, फिर इह जमीन नूं फसल नूं फूक दिंदी आ। पर तुसीं गल विश्वास तुहानूं करना पैणा, एक वारी करके देखियो भी जीरी दे विच कोई कख किसी तरह का भी कोई ऐसा थोनू ना दवाई। मैं कखां वाली स्प्रे भी नहीं करता, जिहड़ी स्टार्टिंग विच आपां जीरी लाउण तों पहलां कखां वाली छिड़दे हां मैं वह भी नहीं करता। कोई खाद नहीं पाउंदा, कोई यूरिया नहीं पाउंदा, कोई पोटाश नहीं पाउंदा, मैं एक दाणा भी जीरी दे विच अपनी नहीं पाउंदा। तो मेरी जीरी आम किसानां दे नालों इस सरहिंद फतेहगढ़ साहब आ जी, किसी ने आके देखना तो आम खास बाग के बैक साइड पर साड़ी जमीन आ, तुसीं आके देख सकते हो भी जीरी कहो जी झोटे दे सर वर्गी आ। कणक का भी यही एक ही सिस्टम होंदा, मक्की का भी यही। तो थोनों मैं हुण नेड़े जाके भी दिखाऊंगा। ये देखो जी सामने ये चलता जनरेटर या साड़ी बिजली वाली मोटर चलती है। ये जनरेटर का पानी ये इतने लिया के इतों ये साढ़े खेत में गई, पर असी ए गिर जी पानी गिर जी। देखो पूरी खाद आई है, पूरी फल ये सारी जाऊगी जी इतने नक्का तोड़िया वा वो बाद वो नक्के राही आ जाऊगी खेतों में जी। अभी बरसीम बीजनी है जी, कल कल डाई नहीं पाया, कल होर कुछ नहीं किया। जे खादा आप इस्तेमाल करूँगे तो फसलों की ताकत भी वधूगी, ऑरगैनिक खेती होजू, तो प्लस उस तो बाद जड़िया जहर असी पा रहे हैं फसलों के विच ते अपने ही परिवार को दे रहे हैं उन्हां तों असी बच सकते हैं। ये देखो जी ये पानी आ जा रहा है जी, पानी साढ़े
ਇਹ ਸਾਡੇ ਸੂਰਾਂ ਦੀ ਵੇਸਟ ਆ ਫਾਰਮ ਦੀ, ਉਹ ਉੱਥੋਂ ਵੇਸਟ ਇੱਥੇ ਆਉਂਦੀ ਆ ਇਹ ਖੱਡੇ ਦੇ ਵਿੱਚ, ਅਤੇ ਇੱਥੋਂ ਹੋ ਕੇ ਆ ਦੇਖੋ ਕਿਵੇਂ ਝੱਗ ਬਣਦੀ ਇਹਦੇ ਵਿੱਚ ਪਾਣੀ 'ਚ, ਅਤੇ ਇੱਥੋਂ ਹੋ ਕੇ ਸਾਰੀ ਪਾਣੀ ਸਾਡਾ ਖੇਤ ਵਿੱਚ ਜਾ ਰਿਹਾ। ਬਸ ਇਸ ਤੋਂ ਬਾਅਦ ਜਿਵੇਂ ਆਪਾਂ ਬਰਸੀਮ ਬੀਜਣ ਤੋਂ ਪਹਿਲਾਂ ਡਾਈ ਵਗੈਰਾ ਪਾਉਂਦੇ ਹਾਂ, ਡਾਈ ਡੂਈ ਪਾਉਣ ਦੀ ਕੋਈ ਲੋੜ ਨਹੀਂ। ਇਹ ਹੁਣ ਇੱਕ ਵਾਰੀ ਇਹਨੂੰ ਪਾਣੀ ਲਾ ਕੇ ਬਾਤਾਂ ਇਹਦੇ ਬਾਦਲ, ਅਤੇ ਦੁਬਾਰਾ ਜਾਣੂ ਇਹ ਸਟੋਰ, ਇਹਦਾ ਤਾਂ ਵੈਸੇ ਕਈ ਵਾਰੀ ਸਟੋਰ ਹੋ ਜਾਂਦਾ, ਜ਼ਿਆਦਾ ਵੱਡਾ ਟੈਂਕ ਆ ਵੈਸੇ, ਇਹਦੇ ਵਿੱਚ ਮੇਰੇ ਹਿਸਾਬ ਦੇ ਨਾਲ ਕੋਈ 30,000 ਲੀਟਰ ਪਾਣੀ ਆ ਜਾਂਦਾ। ਅਤੇ ਇਸ ਤੋਂ ਬਾਅਦ ਇਹਨੂੰ ਵਾਹੁਣ ਤੋਂ ਬਾਅਦ ਦੁਬਾਰਾ ਜਦੋਂ ਤਿਆਰੀ ਕਰੂੰਗੇ ਫਿਰ ਇਹੀ ਪਾਣੀ ਛੱਡੂਗੇ ਆਪਾਂ, ਹਾਂ ਇਹਦੇ ਵਿੱਚ ਬੀਜਣੀ ਆ। ਅਤੇ ਫਿਰ ਤੁਸੀਂ ਦੇਖਿਓ ਵੀ ਕੈਸੀ ਫਸਲ ਹੋਊਗੀ, ਤੁਹਾਨੂੰ ਉਹਦੀ ਵੀਡੀਓ ਮੈਂ ਦਿਖਾਊਂਗਾ। ਅਤੇ ਇਸ ਤੋਂ ਬਾਅਦ ਜਿਹੜੀ ਆਪਾਂ ਹੁਣ ਜੀਰੀ ਤੋਂ ਬਾਅਦ ਕਣਕ ਬੀਜਣੀ ਆ, ਉਹ ਤੁਹਾਨੂੰ ਮੈਂ ਕਣਕ ਦੀ ਉਹਦੀ ਵੀ ਵੀਡੀਓ ਦਿਖਾਊਂਗਾ ਵੀ ਕੈਸੀ ਕਣਕ ਹੁੰਦੀ ਆ। ਠੀਕ, ਆਹ ਦੇਖੋ ਜੀ ਜੀਰੀ, ਅਤੇ ਜਿਵੇਂ ਆਪਾਂ ਕਹਿੰਦੇ ਨੇ ਵੀ ਕੰਡੇ ਵਾਲੇ ਬੂਝੇ, ਆਹ ਬੂਝੇ ਦੇਖ ਲਓ। ਅਤੇ ਸਭ ਤੋਂ ਬੜੀ ਗੱਲ ਇਹ ਆ ਵੀ ਇਹ ਜੀਰੀ ਨੂੰ ਤਕਰੀਬਨ ਮੈਨੂੰ ਲੱਗਦਾ ਵੀ ਮੈਂ 6 ਪਾਣੀ ਲਾਏ ਹੋਣੇ ਆ, ਕਿਉਂਕਿ ਇਹ ਥੱਲੜੀ ਸਾਈਡ ਜਿਹੜੀ ਪਿੱਗ ਫਾਰਮ ਦੀ ਖਾਦ ਜਾਂਦੀ ਆ, ਇਹ ਖਾਦ ਥੱਲੇ ਸੁੱਕਣੇ ਨਹੀਂ ਦਿੰਦੀ ਹੈਗੀ ਤਕਰੀਬਨ। ਆ ਤੁਸੀਂ ਦੇਖੋ ਹੁਣ ਤੱਕ ਬਾਬੇ ਦੀ ਬੜੀ ਮਿਹਰ ਆ, ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ। ਮਾੜਾ ਮੋਟਾ ਕਿਤੇ ਹਲਦੀ ਦਾ ਰੋਗ ਜ਼ਰੂਰ ਲੱਗੂਗਾ, ਪਰ ਮੈਨੂੰ ਇੰਨੀ ਹਲਦੀ ਰੋਗ ਦੀ ਮੈਂ ਹਰੇਕ ਸਾਲ ਮੈਂ ਕਦੇ ਸਪਰੇਅ ਕਰਦਾ ਹੀ ਨਹੀਂ। ਅਤੇ ਤੁਸੀਂ ਜੀਰੀ ਦੇਖ ਲਓ, ਇਹਦੇ ਵਿੱਚ ਕੋਈ ਡੱਕਾ ਨਹੀਂ, ਤੁਹਾਨੂੰ ਦਿਖਦਾ ਫਾਲਤੂ ਕੱਖ ਦਾ, ਤੁਹਾਨੂੰ ਮੈਂ ਦਿਖਾ ਰਿਹਾ। ਮੈਂ ਤਾਂ ਜ਼ਿਮੀਂਦਾਰ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਖਾਦਾਂ ਪਾ ਪਾ ਕੇ ਸਪਰੇਆਂ ਕਰ ਕਰਕੇ ਜਿੰਨਾ ਮਰਜ਼ੀ ਪੈਸਾ ਫੂਕ ਲਓ, ਖੇਤੀ ਜ਼ਮੀਨ ਦੀ ਧਰਤੀ ਦੀ ਉਪਜਾਊ ਸ਼ਕਤੀ ਖਤਮ ਹੁੰਦੀ ਜਾ ਰਹੀ ਆ, ਕੱਖ ਨਹੀਂ ਲੱਭੂਗੇ ਆਪਾਂ। ਕਿਤੇ ਨਾ ਕਿਤੇ ਮੁੜ ਕੇ ਘੁੰਮ ਘੁੰਮਾ ਕੇ ਆ ਕੇ ਇਹ ਸਾਡੇ ਪਰਿਵਾਰ ਦੇ ਵਿੱਚ ਵੀ ਨਾ ਆ ਜਾਂਦਾ, ਫਿਰ ਮੁੜ ਕੇ ਉਹੀ ਸਪਰੇਹਾਂ ਉਹੀ ਦਵਾਈਆਂ ਜ਼ਹਿਰਾਂ ਪਾਈਆਂ ਵੀ ਆ ਸਾਡੇ ਸਰੀਰਾਂ ਦੇ ਵਿੱਚ, ਹੌਲੀ ਹੌਲੀ ਬਿਮਾਰੀਆਂ ਦਾ ਕਾਰਨ ਇਹ ਸਪਰੇਹਾਂ ਹੀ ਬਣਦੀਆਂ ਨੇ। ਦੇਖੋ ਜੀਰੀ ਦੇਖ ਲਓ, ਅੱਜ ਤੱਕ ਮੈਂ ਕਦੇ ਪਾਈ ਦਿਖਾਇਓ ਕਦੇ ਨਾਲ ਦੇ ਕਿਸੇ ਜ਼ਿਮੀਂਦਾਰ, ਸਾਡੀ ਜਿਹੜੀ ਜਿੰਨੀ ਵੀ ਜ਼ਮੀਨਾਂ ਨੇ ਨਾਲ ਕਿਸੇ ਦੀ ਐਸੀ ਜੀਰੀ ਨਹੀਂ, ਔਰ ਅੱਜ ਤੱਕ ਕੋਈ ਸਪਰੇ ਨਹੀਂ। ਆਪਾਂ ਪਤਾ ਕੀ ਕਰਨ ਲੱਗ ਗਏ, ਆਪਾਂ ਕਰਨ ਲੱਗ ਗਏ ਇੱਕ ਅਮਲੀ ਵਾਲਾ ਕੰਮ, ਅਮਲੀ ਤੁਸੀਂ ਜ਼ਮੀਨਾਂ ਵੀ ਨਸ਼ਿਆਂ 'ਤੇ ਲਾਤੀਆਂ, ਨਸ਼ਾ ਸੁੱਟਦੇ ਹਾਂ ਤਾਂ ਇਹ ਬੂਝਾ ਦਿੰਦੀ ਆ, ਨਹੀਂ ਕੋਈ ਮਤਲਬ ਨਹੀਂ। ਆਹ ਦੇਖ ਲਓ ਇੱਧਰ ਅੱਗੇ ਅੱਗੇ ਦੇਖ ਲਓ, ਆ ਬੂਝੇ ਤੁਹਾਡੇ ਸਾਹਮਣੇ ਨੇ, ਅਤੇ ਉੱਪਰ ਛੱਟਾਂ ਤੁਹਾਡੇ ਸਾਹਮਣੇ ਆ, ਭਰੀ ਖੜੀ ਆ ਜੀਰੀ। ਔਰ ਹਰੇਕ ਸਾਲ ਆਹ ਹਲਦੀ ਰੋਗ ਲੱਗ ਜਾਂਦਾ ਪਰ ਮੈਂ ਕਦੇ ਸਪਰੇਅ ਨਹੀਂ ਕਰੀ, ਇਸ ਵਾਰ ਤਾਂ ਹਲਦੀ ਰੋਗ ਤੋਂ ਵੀ ਤਕਰੀਬਨ ਰਾਹਤ ਆ, ਕਿਉਂਕਿ ਇਹ ਥੱਲੇ ਕੱਖ ਨੂੰ ਫੂਕ ਦਿੰਦੀ ਆ, ਕਦੇ ਮੈਂ ਜੀਰੀ 'ਚ ਹੱਥ ਨਹੀਂ ਫੇਰਿਆ। ਆ ਤੁਸੀਂ ਦੇਖ ਸਕਦੇ ਹੋ ਕਿਤੇ ਵੀ ਕੋਈ ਸੌਂਖੇ ਦਾ ਬੂਟਾ ਦਿਖਾ ਦਿਉ, ਮੈਂ ਕਦੇ ਹੱਥ ਨਹੀਂ ਫੇਰਦਾ ਜੀਰੀ ਦੇ ਵਿੱਚ, ਬਸ ਸਿਰਫ ਕੱਦੂ ਕਰ ਦਈਦਾ। ਕੱਦੂ ਕਰਨ ਤੋਂ ਬਾਅਦ ਮੁੜ ਕੇ ਆਹ ਹੁਣ ਜਗ੍ਹਾ ਤਿਆਰ ਕੀਤੀ ਆ, ਇਸ ਜਗ੍ਹਾ ਦੇ ਵਿੱਚ ਵੀ ਬਸ ਪਹਿਲਾਂ ਖਾਦ ਛੱਡੂੰਗਾ ਸੂਰਾਂ ਦੀ, ਉਹ ਪਾਣੀ ਛੱਡੂੰਗਾ ਇਹਦੇ ਵਿੱਚ, ਬਰਸੀਮ ਬੀਜਣ ਲੱਗਿਆ ਉਹਦੇ ਵਿੱਚ ਛੱਟਾ ਦੇ ਦੇਣਾ। ਮੈਂ ਕਦੇ ਕੁਛ ਪਾਇਆ ਹੀ ਨਹੀਂ, ਜਿੰਨੇ ਮੁੰਡੇ ਮੇਰੇ ਕੋਲ ਟ੍ਰੇਨਿੰਗ ਕਰਨ ਆਉਂਦੇ ਨੇ ਪਿਗਰੀ ਫਾਰਮ ਦੀ, ਉਹ ਸਭ ਆ ਕੇ ਹੈਰਾਨ ਰਹਿ ਜਾਂਦੇ ਵੀ ਵਾਕਈ ਜੀ ਇੰਨੀ ਜ਼ਿਆਦਾ ਤਕੜਾ ਫਸਲ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਅਤੇ ਜਿਵੇਂ ਮੈਂ ਆਪਣੇ ਖੇਤਾਂ ਦੇ ਵਿੱਚ ਆਲੂ ਵਗੈਰਾ ਬੀਜਦਾ, ਕੋਈ ਸਬਜ਼ੀ ਲਾਉਂਦਾ, ਸਬਜ਼ੀ ਦਾ ਟੇਸਟ ਹੀ ਕੁਛ ਹੋਰ ਹੁੰਦਾ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਜਿੱਥੇ ਤੁਹਾਡੇ ਕਿਤੇ ਨੇੜੇ ਪਿਗਰੀ ਫਾਰਮ ਆ ਜਾਂ ਤੁਸੀਂ ਖੁਦ ਆਪ ਵੀ ਫਾਰਮ ਖੋਲ੍ਹ ਸਕਦੇ ਹੋ, ਜੇ ਤੁਸੀਂ ਪਿੱਗ ਫਾਰਮ ਦੇ ਵਿੱਚੋਂ ਤਕਰੀਬਨ ਲਾ ਲਓ ਵੀ ਕਮਾਈ 40-35% ਕਰੋਗੇ, ਤਾਂ ਜਿਹੜੀ ਤੁਸੀਂ ਜੀਰੀਆਂ ਦੇ ਵਿੱਚ ਫਸਲਾਂ ਦੇ ਵਿੱਚ ਕਿੰਨਾ ਖਰਚਾ ਕਰਦੇ ਹੋ, ਸਪਰੇਹਾਂ ਦਾ, ਪੋਟਾਸ਼ ਪਾਉਂਦੇ ਹੋ, ਜਿੰਕ ਪਾਉਂਦੇ ਹੋ, ਅਤੇ ਉਸ ਤੋਂ ਬਾਅਦ ਫਿਰ ਦੁਬਾਰਾ ਹੱਥ ਫੇਰ ਪੈਣਾ ਪੈਂਦਾ ਜੀਰੀ ਵਿੱਚ, ਇੱਕ ਇੱਕ ਦਿਨ ਤਕਰੀਬਨ ਜੇ 1 ਕਿੱਲੇ ਨੂੰ, ਸਾਡਾ ਇਹ ਟੈਂਕ ਆ ਜਿਹੜਾ ਸੇਫਟੀ ਟੈਂਕ ਆ ਇਹ ਸਾਡਾ 19 ਫੁੱਟ ਲੰਬਾ, 9 ਫੁੱਟ ਚੌੜਾ ਅਤੇ 10 ਫੁੱਟ ਡੂੰਘਾ, ਅਸੀਂ ਇੱਕ ਟੈਂਕ ਪੂਰਾ 1 ਕਿੱਲੇ ਦੇ ਵਿੱਚ ਖੋਲ੍ਹ ਦਿੰਦੇ ਹਾਂ ਨਾਲ ਵੱਡੀ ਮੋਟਰ। ਅਤੇ ਜੇ ਮੰਨ ਲਓ ਤੁਹਾਡੇ ਕੋਲ 2 ਦਿਨ ਦੇ ਵਿੱਚ 1 ਟੈਂਕ ਭਰਦਾ ਅਤੇ ਤੁਸੀਂ ਇਹ ਪਾਓ, ਤਾਂ ਤੁਹਾਡੀ ਜੀਰੀ ਵੀ ਤੁਹਾਨੂੰ ਮੈਂ ਲਿਖ ਕੇ ਦੇ ਸਕਦਾ ਵੀ ਤੁਹਾਨੂੰ ਆਪਣੀ ਜੀਰੀ ਦੇ ਵਿੱਚ ਕੁਛ ਪਾਉਣ ਦੀ ਲੋੜ ਨਹੀਂ ਹੈਗੀ। ਆ ਤੁਸੀਂ ਦੇਖ ਸਕਦੇ ਹੋ ਆ ਜੀਰੀ ਦੇ ਬੂਝੇ, ਛੱਟਾ ਦੇਖ ਸਕਦੇ ਹੋ ਤੁਸੀਂ ਅੰਦਰ, ਕੋਈ ਨੁਕਸਾਨ ਨਹੀਂ। ਤਕਰੀਬਨ ਮੈਂ ਸਪਰੇਅ ਸਪਰੂ ਕਰਦੇ ਨਹੀਂ ਹੁੰਦਾ, ਰੱਬ ਬਾਬੇ ਨਾਂਗ ਦੇ ਆਸਰੀ ਆ ਸਾਰਾ ਕੁਛ,
ਅਤੇ ਜੀਰੀ ਮੇਰੀ ਹਰੇਕ ਸਾਲ ਪਰਮਾਤਮਾ ਦੀ ਮਿਹਰ ਨਾਲ ਬਹੁਤ ਵਧੀਆ ਆਉਂਦੀ ਆ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਸਭ ਨੂੰ ਇਹੀ ਕਹਿਣਾ ਚਾਹੁੰਦਾ ਵੀ ਇਹਨਾਂ ਜ਼ਹਿਰਾਂ ਨੂੰ ਬੰਦ ਕਰੋ। ਇਹ ਜ਼ਹਿਰਾਂ ਪਾ ਪਾ ਕੇ ਅਸੀਂ ਖੇਤਾਂ ਦੇ ਵਿੱਚ ਆਪਣੇ ਪਰਿਵਾਰ ਨੂੰ ਇਹ ਜ਼ਹਿਰ ਦੇ ਰਹੇ ਹਾਂ, ਕਿਉਂਕਿ ਮੁੜ ਘੁੜ ਕੇ ਸਾਡੀ ਮੱਝਾਂ ਦੇ ਵਿੱਚ ਨੂੰ ਹੋ ਕੇ, ਦੁੱਧ ਦੇ ਵਿੱਚ ਨੂੰ ਹੋ ਕੇ ਸਾਨੂੰ ਕੈਂਸਰ ਦੀ, ਯੂਰੀਏ ਦੀ, ਥਾਇਰਾਇਡ, ਬਹੁਤ ਪ੍ਰੋਬਲਮਾਂ ਸਾਨੂੰ ਜਿਹੜੀਆਂ ਹੋ ਰਹੀਆਂ ਨੇ ਉਹ ਸਾਨੂੰ ਇਹਨਾਂ ਦਾ ਕਾਰਨ ਖੁਦ ਅਸੀਂ ਹਾਂ। ਅਤੇ ਹੁਣ ਮੈਂ ਆਹ ਬਰਸੀਮ ਵਾਸਤੇ ਜਗ੍ਹਾ ਤਿਆਰ ਕੀਤੀ ਆ, ਅਤੇ ਤੁਹਾਨੂੰ ਬਰਸੀਮ ਵਾਸਤੇ ਜਿਹੜਾ ਮੈਂ ਪਹਿਲਾਂ ਦਿਖਾਇਆ ਸੀ ਉਹਦੇ ਵਿੱਚ ਅਸੀਂ ਇਹੀ ਪਾਉਣਾ। ਮੈਂ ਹਾਂਜੀ, ਜਿਵੇਂ ਕਿ ਤੁਸੀਂ ਕਿਸਾਨ ਭਰਾਵੋ ਸਭ ਕੁਝ ਦੇਖਿਆ, ਤੁਹਾਨੂੰ ਮੈਂ ਵੀਡੀਓ ਦਿਖਾਈ, ਫਸਲ ਦਿਖਾਈ, ਅਤੇ ਔਰਗੈਨਿਕ ਜੋ ਮੈਂ ਖੇਤੀ ਕਰ ਰਿਹਾ, ਜੋ ਮੈਂ ਕਿਸੇ ਵੀ ਤਰ੍ਹਾਂ ਦਾ ਕੋਈ ਯੂਰੀਆ, ਡਾਈ, ਪਟਾਸ, ਜਿੰਕ, ਸਪਰੇ ਕਿਸੇ ਤਰ੍ਹਾਂ ਦਾ ਵੀ ਮੈਂ ਇਸਤੇਮਾਲ ਨਹੀਂ ਕਰਦਾ ਪਿਛਲੇ 2 ਸਾਲਾਂ ਤੋਂ, ਕਿਉਂਕਿ ਮੈਂ ਆਪਣੇ ਹੱਥਾਂ ਦੇ ਨਾਲ ਆਪਣੇ ਪਰਿਵਾਰ ਨੂੰ ਜ਼ਹਿਰ ਦੇਣੀ ਬੜੀ ਮੁਸ਼ਕਲ ਲੱਗ ਰਹੀ ਆ। ਕੋਈ ਨਹੀਂ ਦੇ ਸਕਦਾ, ਤੁਸੀਂ ਵੀ ਨਹੀਂ ਦੇਣਾ ਚਾਹੋਗੇ, ਪਰ ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵੀ ਜੇ ਤੁਸੀਂ ਵਧੀਆ ਖੇਤੀ ਚਾਹੁੰਦੇ ਹੋ ਤਾਂ ਇਹ ਦਵਾਈਆਂ ਦਾ, ਸਪਰੇਆਂ ਦਾ, ਖਾਦਾਂ ਦਾ ਇਹ ਜਿਹੜਾ ਤੁਸੀਂ ਜ਼ੋਰ ਲਾਇਆ ਪਿਆ ਪੂਰਾ ਸਿਰ ਤੋਂ ਲੈ ਕੇ ਪੈਰਾਂ ਤੱਕ, ਇਹਨੂੰ ਬੰਦ ਕਰ ਦਿਉ ਅਤੇ ਔਰਗੈਨਿਕ ਖੇਤੀ ਕਰੋ। ਜ਼ਿਆਦਾ ਕੁਛ ਕਰਨ ਦੀ ਲੋੜ ਨਹੀਂ, ਸੂਰਾਂ ਦੀ ਜਿੰਨੀ ਵੇਸਟ ਆ, ਜਿੰਨੀ ਸੂਰਾਂ ਦੀ ਗੰਦਗੀ, ਗੋਬਰ, ਮਲਮੂਤਰ, ਧੋਣਾ, ਜੇ ਵੋ ਸਭ ਆਪਣੇ ਖੇਤਾਂ ਵਿੱਚ ਪਾਓ। ਅਤੇ ਤੁਸੀਂ ਮੇਥੋਂ ਆ ਕੇ ਕੋਰੇ ਕਾਗਜ਼ 'ਤੇ ਲਿਖਾ ਕੇ ਲੈ ਜਿਓ ਜੇ ਤੁਹਾਡੀ ਫਸਲ ਦੇ ਵਿੱਚ ਤੁਹਾਨੂੰ ਕਦੇ ਵੀ ਨੁਕਸਾਨ ਹੋ ਜਾਵੇ, ਕਿਉਂਕਿ ਇਹ ਇੰਨੀ ਤਾਕਤਵਰ ਖਾਦ ਆ ਵੀ ਇਹ ਖੇਤ ਦੇ ਵਿੱਚ, ਪਹਿਲੀ ਗੱਲ ਤਾਂ ਜੀਰੀ ਦੇ ਵਿੱਚ ਕੱਖ ਨਹੀਂ ਹੋਣ ਦਿੰਦੀ। ਇਹ ਕੱਖ ਨੂੰ ਕੀ ਹੈ, ਜੀਰੀ ਨੂੰ ਵੀ ਤਕਰੀਬਨ ਫੂਕਣ ਵਾਲਾ ਕੰਮ ਕਰ ਦਿੰਦੀ ਹੈ ਜੇ ਤੁਸੀਂ ਇਕੱਲੀ ਸਿੱਧਾ ਪਾਣੀ ਛੱਡਤਾ, ਇਸ ਕਰਕੇ ਪਾਣੀ ਵਿੱਚ ਮਿਕਸ ਕਰਕੇ ਇਹ ਪਾਉਣੀ ਪੈਂਦੀ ਆ, ਜਿਹਦੇ ਨਾਲ ਫਿਰ ਤੁਹਾਨੂੰ ਝਾੜ ਐਸਾ ਮਿਲੂਗਾ ਵੀ ਤੁਸੀਂ ਆਪ ਖੁਦ ਮੈਨੂੰ ਆਪ ਕਾਲ ਕਰਕੇ ਦੱਸੋਗੇ ਵੀ ਵਾਕਈ ਜਿਹੜਾ ਤੁਸੀਂ ਸਾਨੂੰ ਤਜਰਬਾ ਦੱਸਿਆ ਸੀ ਉਹ ਵਾਕਈ ਬਹੁਤ ਜ਼ਬਰਦਸਤ ਨਿਕਲਿਆ। ਜਿੰਨੇ ਵੀ ਮੇਰੇ ਕੋਲ ਮੁੰਡੇ ਟ੍ਰੇਨਿੰਗ ਪਿੱਗ ਫਾਰਮ ਦੀ ਕਰਨਾ ਆਉਂਦੇ ਨੇ, ਮੈਂ ਉਹਨਾਂ ਨੂੰ ਵੀ ਇਹੀ ਸਮਝਾਉਂਦਾ ਵੀ ਜਿਹੜੀ ਤੁਹਾਡੇ ਫਾਰਮ ਦੀ ਖਾਦ ਆ ਉਹਦੇ ਵਾਸਤੇ ਇੱਕ ਸੇਫਟੀ ਟੈਂਕ ਬਣਾਓ, ਪਾਣੀ ਸਟੋਰ ਕਰੋ, ਕਿਉਂਕਿ ਸਿੱਧਾ ਪਾਣੀ ਜੇ ਤੁਸੀਂ ਖੇਤਾਂ ਵਿੱਚ ਛੱਡ ਦਿਓ ਤਾਂ ਕੋਈ ਫਾਇਦਾ ਨਹੀਂ ਉਸ ਪਾਣੀ ਦਾ, 1 ਰੁਪਏ ਦਾ ਵੀ ਉਹਨੂੰ ਫਾਇਦਾ ਨਹੀਂ। ਕਿਉਂਕਿ ਬਹੁਤ ਸਾਰੇ ਮੇਰੇ ਕਿਸਾਨ ਭਰਾ ਨੇ ਜਿਹੜੇ ਪਿੱਗ ਫਾਰਮ ਕਰੀ ਬੈਠੇ ਨੇ ਪਰ ਉਹ ਇਹ ਸੂਰਾਂ ਦੀ ਖਾਦ ਨੂੰ ਇਸਤੇਮਾਲ ਹੀ ਨਹੀਂ ਕਰ ਰਹੇ, ਉਹ ਸਾਈਡ 'ਤੇ ਇੱਕ ਟੋਆ ਜਿਹਾ ਪੱਟ ਲੈਂਦੇ ਨੇ, ਉਹ ਟੋਏ ਦੇ ਵਿੱਚ ਇਹ ਖਾਦ ਨੂੰ ਸੁੱਟੀ ਜਾ ਰਹੇ ਨੇ, ਨਾ ਤਾਂ ਉਹਨਾਂ ਨੂੰ ਇਹਦਾ ਰਿਜ਼ਲਟ ਪਤਾ ਅਤੇ ਨਾ ਹੀ ਉਹ ਇਹ ਤੋਂ ਕੋਈ ਫਾਇਦਾ ਉਠਾ ਪਾਉਂਦੇ ਨੇ। ਸੂਰਾਂ ਦੇ ਕੰਮ ਦੇ ਨਾਲ ਨਾਲ ਉਹਦੇ ਵਿੱਚੋਂ ਪ੍ਰੋਫਿਟ ਕੱਟਣ ਦੇ ਨਾਲ ਨਾਲ ਜੇ ਅਸੀਂ ਖੇਤੀ ਦੇ ਵਿੱਚੋਂ ਵੀ ਪ੍ਰੋਫਿਟ ਕੱਟੀਏ, ਖੇਤੀ ਨੂੰ ਅਸੀਂ ਔਰਗੈਨਿਕ ਬਣਾ ਦਈਏ, ਜਿਵੇਂ ਕੋਈ ਸਾਡੇ ਅਸੀਂ ਆਪਣੇ ਪਰਿਵਾਰ ਨੂੰ ਸੰਤੁਲਿਤ ਭੋਜਨ, ਸੰਤੁਲਿਤ ਅਨਾਜ, ਵਧੀਆ ਸਬਜ਼ੀਆਂ, ਬਿਮਾਰੀ ਤੋਂ ਰਹਿਤ ਸਬਜ਼ੀਆਂ ਅਸੀਂ ਦਈਏ, ਬਿਮਾਰੀਆਂ ਦਾ ਘਰ ਬਣਦਾ ਹੀ ਨਹੀਂ ਹੈਗਾ। ਅਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਸੂਰਾਂ ਦੀ ਖਾਦ ਦਾ ਸੇਫਟੀ ਟੈਂਕ ਬਣਾ ਕੇ ਉਹਦੇ ਵਿੱਚ ਪਾਣੀ ਸਟੋਰ ਕਰਦੇ ਹੋ ਅਤੇ ਜਦੋਂ ਵੀ ਤੁਸੀਂ ਆਪਣੇ ਖੇਤ ਨੂੰ, ਚਾਹੇ ਉਹ ਕਣਕ ਆ, ਚਾਹੇ ਉਹ ਜੀਰੀ ਆ, ਚਾਹੇ ਮੱਕੀ ਆ, ਬਰਸੀਮ ਆ, ਕੋਈ ਵੀ ਆਲੂ ਨੇ, ਜਦੋਂ ਤੁਸੀਂ ਪਾਣੀ ਉਹਨਾਂ ਨੂੰ ਲਾਉਣਾ ਅਤੇ ਨਾਲ ਤੁਸੀਂ ਇਹ ਪਾਣੀ ਮੂਹਰੇ ਛੱਡ ਸਕਦੇ ਹੋ ਅਤੇ ਪਾਣੀ ਛੱਡ ਕੇ ਅਤੇ ਉਹਦਾ ਫਿਰ ਰਿਜ਼ਲਟ ਤੁਹਾਨੂੰ ਆਪਣੇ ਆਪ ਦੱਸੂਗਾ, ਮੈਨੂੰ ਬੋਲਣ ਦੀ ਫਿਰ ਲੋੜ ਨਹੀਂ ਪਊਗੀ। ਦੇਖੋ, ਕਾਮਯਾਬ ਇੱਕ ਕਿਸਾਨ ਦਾ ਉਹਦੇ ਪਿੱਛੇ ਹੱਥ ਉਹਦੇ ਦਿਮਾਗ ਦਾ ਹੁੰਦਾ, ਜੇ ਉਹ ਕਾਮਯਾਬ ਕਿਸਾਨ ਬਣਨਾ ਚਾਹੁੰਦਾ ਹੱਥੀਂ ਮਿਹਨਤ ਸਭ ਕਿਸਾਨ ਕਰਦੇ ਨੇ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਹੀ ਬਹੁਤ ਵੱਡਾ ਮਿਹਨਤੀ ਕਿਸਾਨ ਹਾਂ, ਮੇਰੇ ਨਾਲ ਤਾਂ ਬਹੁਤ ਕਿਸਾਨ ਅੱਗੇ ਬੈਠੇ ਨੇ, ਪਰ ਕਾਮਯਾਬ ਕਿਸਾਨ ਉਹੀ ਆ ਜਿਹੜੇ ਆਪਣੇ ਦਿਮਾਗ ਦੀ ਵਰਤੋਂ ਕਰਦਾ, ਦਵਾਈਆਂ ਦੀ ਵਰਤੋਂ ਬੰਦ ਕਰਦਾ, ਦਵਾਈਆਂ ਨੂੰ ਸੁੱਟ ਦਿੰਦਾ ਵੀ ਸਾਨੂੰ ਦਵਾਈਆਂ ਦੀ ਹੁਣ ਲੋੜ ਨਹੀਂ, ਅਸੀਂ ਕਿਸੇ ਦਿਮਾਗ ਨਾਲ ਖੇਤੀ ਕਰੂੰਗੇ। ਤੁਹਾਨੂੰ ਖੁਦ ਪਤਾ ਵੀ ਤੁਸੀਂ ਜੀਰੀ ਦੇ ਵਿੱਚ ਕਿੰਨੀ ਕੁ ਸਪਰੇ, ਕਿੰਨੀ ਕੁ ਪਟਾਸ, ਜਿੰਕ, ਜ਼ੋਰ ਲਾ ਲਾ ਕੇ ਤੁਸੀਂ ਪੈਸੇ ਦੀ ਬਰਬਾਦੀ ਕਰ ਰਹੇ ਹੋ ਅਤੇ ਤੁਹਾਨੂੰ ਡੱਕਾ ਨਹੀਂ ਵੱਜਦਾ, ਮੈਨੂੰ ਵੀ ਪਤਾ ਖੁਦ ਮੈਂ ਕਿਸਾਨ ਹਾਂ। ਪਰ ਜਿੱਦਣ ਦਾ ਮੈਂ 2 ਸਾਲ ਤੋਂ ਸੂਰਾਂ ਦਾ ਬਿਜ਼ਨਸ ਕੀਤਾ ਅਤੇ ਉਹਦੇ ਵਿੱਚ ਵੀ ਪ੍ਰੋਫਿਟ ਖੱਟਿਆ ਪਲੱਸ ਆਪਣੀ ਖੇਤੀ ਦੇ ਵਿੱਚ ਮੈਂ ਇੰਨਾ ਕੁ ਪ੍ਰੋਫਿਟ ਖੱਟ ਰਿਹਾ, ਕਿਉਂਕਿ ਜੇ 1 ਕਿੱਲੇ ਦੇ ਵਿੱਚ ਇੱਕ ਫਸਲ ਦਾ 3 ਜਾਂ 3.5-4 ਕੁਇੰਟਲ ਦਾ ਫਰਕ ਪੈ ਰਿਹਾ। ਇਸ ਵਾਰ ਜੀਰੀ ਦਾ ਮੈਨੂੰ ਰਿਜ਼ਲਟ, ਤਕਰੀਬਨ ਜੀਰੀ ਹੁਣ ਤਿਆਰ ਆ ਮੇਰੀ, ਪਿਛਲੇ ਸਾਲ ਨਾਲੋਂ ਮੇਰੀ ਜੀਰੀ ਹੋਰ ਤਕੜੀ ਆ, ਕਿਉਂਕਿ ਜਦੋਂ ਮੈਂ ਸਟਾਰਟ ਕੀਤਾ ਸੀ ਉਸ ਟਾਈਮ ਫਸਲ ਦੇ ਵਿੱਚ ਜਾਨ ਘੱਟ ਸੀ, ਕਿਉਂਕਿ ਅਸੀਂ ਖੁਦ ਖੇਤਾਂ ਨੂੰ ਅੱਗ ਲਾ ਲਾ ਕੇ ਖੇਤਾਂ ਦੀ ਜਿਹੜੀ ਉਪਜਾਊ ਸ਼ਕਤੀ ਆ ਉਹਨੂੰ ਬਰਬਾਦ ਕਰਨ ਲੱਗੇ ਹੋਏ ਹਾਂ। ਅਤੇ ਜੇ ਅਸੀਂ ਉਹੀ ਫਸਲ ਦੇ ਵਿੱਚ ਨਾ ਉਹਨੂੰ ਅੱਗ ਲਾ ਕੇ ਨਾ ਉਹਨੂੰ ਫੂਕੀਏ, ਜਿਹੜਾ ਕੁਛ ਉਹਦੇ ਵਿੱਚ ਰਹਿੰਦ ਖੂੰਹਦ, ਚਾਹੇ ਕਰਚੇ ਲਾ ਲਓ, ਚਾਹੇ ਜੀਰੀ ਦਾ ਵੇਸਟ ਲਾ ਲਓ, ਉਹਨੂੰ ਵਿੱਚੇ ਰਲਾ ਕੇ ਅਤੇ ਉਹਦੇ ਵਿੱਚ ਸੂਰਾਂ ਦੀ ਖਾਦ, ਵੇਸਟ, ਰਹਿੰਦ ਖੂੰਹਦ ਪਾ ਕੇ ਉਹਨੂੰ ਤਿਆਰ ਕਰੀਏ, ਤਾਂ ਮੈਂ ਤੁਹਾਨੂੰ 101% ਦਾਅਵਾ ਕਰਦਾ ਵੀ ਤੁਹਾਡੀ ਫਸਲ ਜਿਹੜੀ ਤੁਹਾਡੀ ਤੁਸੀਂ ਬਾਕੀ ਅੱਜ ਤੱਕ ਜ਼ੋਰ ਲਾਇਆ ਵਾ
ਉਹਦੇ ਨਾਲ ਤੁਹਾਡੀ ਫਸਲ ਹਟ ਕੇ ਹੋਊਗੀ। ਇੱਕ ਕਿੱਲੇ ਦੇ ਉੱਪਰ ਤੁਸੀਂ ਇਸ ਵਾਰ ਹੁਣ ਕਣਕ ਦੀ ਫਸਲ ਆ ਰਹੀ ਹੈ ਮੋਹਰੇ, ਕਣਕ ਦੀ ਆਪਾਂ ਬਿਜਾਈ ਕਰਨੀ ਆ, ਇੱਕ ਕਿੱਲੇ ਦੇ ਉੱਪਰ ਤੁਸੀਂ ਟਰਾਇਲ ਲਾ ਕੇ ਦੇਖੋ। ਤੁਸੀਂ ਖੁਦ ਮੈਨੂੰ ਮੇਰੇ ਮੋਬਾਈਲ ਦੇ ਉੱਪਰ ਕਾਲ ਕਰਕੇ ਜਾਂ ਵਟਸਐਪ ਕਰਕੇ ਮੈਸੇਜ ਕਰੋਗੇ ਵੀ ਬਾਕੀ ਬਲਜੀਤ ਜੀ ਤੁਸੀਂ ਜੋ ਗੱਲ ਕਹੀ ਸੀ ਉਹ ਸੋਨੇ ਅਤੇ ਸੁਹਾਗਾ ਸੀ। ਇਹ ਤੁਸੀਂ ਦੇਖ ਰਹੇ ਹੋ ਵੀ ਅਸੀਂ ਆਲੂ ਲਾਏ ਨੇ ਸਾਰੇ, ਅਸੀਂ ਵੱਟਾਂ ਦੇ ਹੱਥਾਂ ਨਾਲੇ ਆਲੂ ਲਾਏ ਸੀ ਅਤੇ ਝਾੜ ਚਲੋ 100 ਕੁਇੰਟਲ 1 ਕੁਇੰਟਲ 125 ਕੁਇੰਟਲ ਦੇ ਕਰੀਬ ਨਿਕਲਿਆ ਅਤੇ ਪਰ ਆਲੂ ਮੇਰਾ ਘਰ ਬੈਠੇ ਦਾ ਹੀ ਬੜਾ ਅਤੇ ਛੋਟਾ ਜੋ ਹੀ ਗੋਲੀ ਸੀ ਚਾਹੇ ਵੱਡਾ ਸੀ 20 ਰੁਪਏ ਕਿਲੋ ਨੂੰ ਮੈਂ ਵੇਚਿਆ, ਕਿਉਂਕਿ ਜਿਨ੍ਹਾਂ ਨੇ ਮੇਰਾ ਆਲੂ ਖਾਧੇ ਨੇ ਉਹਨਾਂ ਨੇ ਸਮਝ ਲਓ ਵੀ ਮੇਰੀ ਗੁਣ ਗਾਏ ਨੇ ਵੀ ਬਲਜੀਤ ਜੀ ਸਾਨੂੰ ਦੁਬਾਰਾ ਇਸੇ ਆਲੂ ਸਾਨੂੰ ਦੁਬਾਰਾ ਤਿਆਰ ਕਰਕੇ ਜ਼ਰੂਰ ਦਿਓ, ਕਿਉਂਕਿ ਜ਼ਹਿਰ ਤੋਂ ਰਹਿਤ ਸੀ, ਕੋਈ ਸਪਰੇਅ ਨਹੀਂ ਸੀ, ਕੋਈ ਜ਼ਹਿਰ ਨਹੀਂ ਸੀ ਵਿੱਚ, ਜਿਹਨੇ ਖਾਧਾ ਉਹਨੂੰ ਇਹ ਪਤਾ। ਅਤੇ ਮੈਂ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਕਿਸਾਨ ਭਰਾਵੋ, ਜਿਵੇਂ ਕਿਸਾਨ ਹੁਣ ਤੁਹਾਨੂੰ ਪਤਾ ਬੰਦੇ ਅੱਜ ਕੱਲ੍ਹ ਚਿੱਟੇ ਦੇ ਨਸ਼ੇ 'ਤੇ ਲੱਗ ਚੁੱਕੇ ਨੇ, ਨਸ਼ੇ ਦੀ ਡੋਜ਼ ਦਾਰੂ ਬੀੜੀ ਜਰਦਾ ਸਿਰਗਟ ਅਸੀਂ ਦਿਨ ਪਰ ਦਿਨ ਵਧਾ ਵਧਾ ਕੇ ਅਮਲੀ ਆਪਣੀ ਡੋਜ਼ ਨੂੰ ਵਧਾ ਲੈਂਦਾ। ਤੁਸੀਂ ਖੇਤੀ ਦੀ ਵੀ ਐਸੇ ਤੇਰੀ ਜ਼ਮੀਨ ਦੀ ਵੀ ਤੁਸੀਂ ਇਹੀ ਹਾਲ ਕੀਤਾ ਵਾ, ਜੇ ਜੀਰੀ ਫਸਲ ਦੇ ਵਿੱਚ ਤੁਸੀਂ ਯੂਰੀਆ ਪਾਉਂਦੇ ਆ ਤਾਂ ਤੁਹਾਡਾ ਬਰਸੀਮ ਚਟਾਲਾ ਲਾ ਲਓ ਜੀ ਇਹ ਅੱਗੇ ਤੁਰਦਾ, ਨਹੀਂ ਤੁਹਾਡੀ ਫਸਲ ਉੱਥੇ ਦੀ ਖੜੀ ਦੀ ਖੜੀ ਆ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ ਦੋਸਤੋ ਤਾਂ ਕਮੈਂਟ ਜ਼ਰੂਰ ਕਰਿਓ, ਫਿਰ ਮਿਲੂੰਗਾ ਇਸ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।